Morning students, hope you all are fine. Today we are going to start our next exercise of maths book, exercise 1.5. okay, so in this exercise we do complete the patterns using skip counting. ਤੁਸੀਂ ਜਿਹੜੀ skip counting ਕਰਕੇ, skip means ਇੱਕ ਇੱਕ ਜਿੱਦਾਂ ਉਹਦੇ ਵਿੱਚ skip ਕੀਤਾ ਹੋਏਗਾ ਕੋਈ ਵੀ number, ਤੁਸੀਂ ਉਹਨੂੰ skip ਕਰਕੇ ਇਹ ਜਿਹੜਾ pattern ਹੈ ਉਹ follow ਕਰਨਾ ਹੈਗਾ, complete ਕਰਨਾ ਹੈ ਉਸ pattern ਨੂੰ. In first one, like ਤੁਹਾਨੂੰ ਦਿੱਤਾ ਹੋਇਆ 1464 1466. ਤਾਂ ਦੇਖੋ ਬੇਟਾ ਇਹਦੇ ਵਿੱਚ ਹੁਣ ਤੁਸੀਂ ਕੀ ਕਰੋਗੇ, 14 ਤਾਂ ਸੇਮ ਹੈ, 14 ਹੇਅਰ ਹੈ, 14 ਹੀ ਇੱਥੇ ਹੈ. ਦੈਨ ਅਸੀਂ ਕੀ ਕਰਾਂਗੇ, 64 ਤੋਂ ਬਾਅਦ ਉਹਨੇ ਕਿੰਨਾ ਰਾਈਟ ਕਰਤਾ, 66. ਓਕੇ, ਇਹ ਕਿੱਦਾਂ ਕਰਤਾ, ਇਟ ਮੀਨ ਉਹਨੇ 64 ਤੋਂ ਬਾਅਦ ਜਿਹੜਾ ਇੱਕ ਨੰਬਰ ਹੈ 65 ਉਹ ਸਕਿੱਪ ਕਰਤਾ, ਦੈਨ ਕੀ ਲਿਖਤਾ, 66. ਨੈਕਸਟ ਦੇ ਵਿੱਚ ਵੀ ਉਹਨੇ ਕੀ ਕੀਤਾ, 67 ਸਕਿੱਪ ਕਰਤਾ, 68 ਰਾਈਟ ਕਰਤਾ. ਤਾਂ ਇੱਦਾਂ ਹੀ ਤੁਸੀਂ ਕਰਨਾ, ਇੱਕ ਇੱਕ ਨੰਬਰ ਹੈ ਜਿਹੜਾ ਸਕਿੱਪ ਕਰਕੇ, ਓਕੇ, ਜਿਹੜੀ ਕਾਊਂਟਿੰਗ ਹੈ ਉਹ ਰਾਈਟ ਕਰਨੀ ਹੈ. ਲਾਈਕ ਹੁਣ ਤੁਹਾਡੇ ਕੋਲ 68 ਹੈ, 68 ਤੋਂ ਬਾਅਦ ਤੁਸੀਂ ਕੀ ਕਰੋਗੇ, ਜਿਹੜਾ 69 ਹੈ ਉਹਨੂੰ ਸਕਿੱਪ ਕਰ ਦੋਗੇ, ਛੱਡ ਦੋਗੇ. ਤਾਂ ਤੁਸੀਂ 69 ਤੋਂ ਬਾਅਦ ਕੀ ਆਉਂਦਾ, 70 ਰਾਈਟ ਕਰ ਦੋਗੇ, 14 ਅੱਗੇ ਐਜ਼ ਇਟ ਇਜ਼ ਹੀ ਰਾਈਟ ਕਰਨਾ. ਦੈਨ 70 ਤੋਂ ਬਾਅਦ ਕੀ ਆਉਂਦਾ, 71, ਤੁਸੀਂ 71 ਛੱਡ ਦੋਗੇ ਕੀ ਆ ਜਾਏਗਾ, 72. 73 ਛੱਡ ਦੋਗੇ ਕੀ ਆ ਜਾਏਗਾ, 74. 75 ਛੱਡ ਦੋਗੇ ਕੀ ਆ ਜਾਏਗਾ, 76. ਤਾਂ ਮਤਲਬ ਜਿਹੜਾ ਤੁਸੀਂ ਸਕਿੱਪ ਕਾਊਂਟਿੰਗ ਕਰਕੇ ਪੈਟਰਨ ਹੈ ਉਹ ਫੋਲੋ ਕਰਨਾ. ਇਹਦੇ ਵਿੱਚ 1-1 ਨੰਬਰ ਸੀ ਜਿਹੜਾ ਉਹ ਕੀ ਕੀਤਾ ਹੋਇਆ, ਸਕਿੱਪ ਕੀਤਾ ਹੋਇਆ. ਦੈਨ ਲਾਈਕ ਇਹਦੇ ਵਿੱਚ ਤੁਸੀਂ ਕੀ ਕਰਨਾ, 80 14. ਇਦੋਂ ਬਾਅਦ ਉਹਨਾਂ ਨੇ ਕੀ ਕੀਤਾ, 80 ਤਾਂ ਇੱਥੇ ਵੀ ਰਾਈਟ ਕੀਤਾ, 14 ਤੋਂ ਬਾਅਦ ਉਹਨਾਂ ਨੇ ਕੀ ਕੀਤਾ, 15 ਸਕਿੱਪ ਕਰਤਾ, ਕੀ ਰਾਈਟ ਕਰਤਾ, 16. 17 ਛੱਡਤਾ, ਸਕਿੱਪ ਕਰਤਾ, 18. 19 ਸਕਿੱਪ ਕਰਤਾ, 20. 21 ਛੱਡਤਾ, 22. 23 ਛੱਡਤਾ, 24. 25 ਛੱਡਤਾ, 26. ਤਾਂ ਇੱਦਾਂ ਜਿਹੜਾ ਨੰਬਰ ਹੈ ਤੁਸੀਂ ਉਹ ਰਾਈਟ ਕਰਨਾ. ਲਾਈਕ ਤੁਸੀਂ ਨੈਕਸਟ ਦੇ ਵਿੱਚ ਕੀ ਕਰਨਾ, ਇਹਦੇ ਵਿੱਚ ਦੇਖੋ 35 45 ਹੈ, ਓਕੇ, 35 50 ਹੈ. ਤਾਂ ਮਤਲਬ 35 ਤਾਂ ਸੇਮ ਹੈ, ਬਟ ਇਨ ਕੀ ਹੈਗਾ, 45 ਤੋਂ ਬਾਅਦ ਕਿੰਨਾ ਰਾਈਟ ਕੀਤਾ, 50. ਤਾਂ 45 ਤੋਂ ਬਾਅਦ ਤੁਸੀਂ ਕਾਊਂਟ ਕਰ ਲਿਓ, 50 ਕਰਾਂਗੇ ਤਾਂ ਵਿੱਚ 5 ਡਿਜਿਟ ਦਾ ਜਿਹੜਾ ਡਿਫਰੈਂਸ ਹੈ. ਦੈਨ 50 ਤੋਂ ਬਾਅਦ ਉਹਨੇ ਕਿੰਨਾ ਐਡ ਕਰਤਾ, 55 ਰਾਈਟ ਕਰਤਾ, ਤਾਂ ਉਹਨੇ 5 ਫੇਰ ਪਲੱਸ ਕਰਤੇ. ਇੱਦਾਂ ਹੀ ਤੁਸੀਂ 5 ਪਲੱਸ ਕਰਦੇ ਜਾਣਾ. 55 ਤੋਂ ਬਾਅਦ ਕੀ ਆਏਗਾ, 5 ਪਲੱਸ ਕਰੋਗੇ, 60. 60 ਦੇ ਵਿੱਚ 5 ਪਲੱਸ ਕਰੋਗੇ, 65. ਫਿਰ 5 ਪਲੱਸ ਕਰੋਗੇ, 70. 70 ਦੇ ਵਿੱਚ ਤੁਸੀਂ ਕੀ ਕਰੋਗੇ, 5 ਪਲੱਸ ਕਰੋਗੇ, 75. ਲਾਈਕ ਜਿੱਦਾਂ ਇਹਨਾਂ ਨੇ ਸਕਿੱਪ ਕਾਊਂਟਿੰਗ ਕਹੀ ਹੈ, ਤੁਸੀਂ ਵਿੱਚੋਂ ਕੀ ਛੱਡ ਦੇਣਾ, 46 47, ਮੀਨ 5 ਡਿਜਿਟ ਛੱਡ ਕੇ ਨੈਕਸਟ ਡਿਜਿਟ, ਫਿਰ 5 ਛੱਡ ਕੇ ਨੈਕਸਟ. ਇੱਦਾਂ ਇਹਨੂੰ ਕਰਨਾ ਹੈ. ਨੈਕਸਟ ਇਹਦੇ ਵਿੱਚ ਤੁਸੀਂ ਕੀ ਕਰਨਾ, ਇਨ ਫੋਰਥ ਦੇ ਵਿੱਚ 65 85. ਇਹਦੇ ਵਿੱਚ ਵੀ ਉਹਨਾਂ ਨੇ ਜਿਹੜੇ 5 5 ਡਿਜਿਟ ਦਾ ਉਹ ਡਿਫਰੈਂਸ ਹੈ, ਲੇਕਿਨ ਤੁਸੀਂ ਇੱਥੇ ਇੱਕ ਚੀਜ਼ ਦਾ ਖਿਆਲ ਰੱਖਣਾ ਹੈ, 95 ਤੋਂ ਬਾਅਦ ਕੀ ਆਉਂਦਾ, 100. ਜਦੋਂ 95 ਤੋਂ ਬਾਅਦ 100 ਆਏਗਾ ਤਾਂ ਤੁਸੀਂ ਉਹਦੇ ਵਿੱਚ ਕੀ ਕਰਨਾ ਹੈਗਾ, ਲਾਈਕ ਇਹ ਤੁਹਾਡੇ ਕੋਲ 95 ਹੈ, 95 ਤੋਂ ਬਾਅਦ ਕੀ ਆਏਗਾ, 100. ਤਾਂ ਤੁਸੀਂ ਜਿਹੜੀਆਂ 100 ਦੀਆਂ 2 ਜ਼ੀਰੋਜ਼ ਨੇ ਉਹ ਇੱਥੇ ਰਾਈਟ ਕਰ ਦੇਣੀਆਂ ਨੇ, ਲੇਕਿਨ ਜਿਹੜਾ ਇਹ 1 ਹੈ, ਇਹ 1 ਇੱਥੇ ਕੀ ਚਲਾ ਜਾਏਗਾ, ਇੱਧਰ ਕੈਰੀ ਚਲਾ ਜਾਏਗਾ. 5 ਦੇ ਵਿੱਚ 1 ਐਡ ਕੀਤਾ, ਕਿੰਨਾ ਆ ਜਾਏਗਾ, 6. 100 ਦੀਆਂ 2 ਜ਼ੀਰੋਜ਼, ਇਹਦੇ ਬਾਅਦ ਇਹਦੇ ਵਿੱਚ 5 ਕਾਊਂਟਿੰਗ ਕਰ ਦਿਓ, ਦੈਨ ਫਿਰ 5 ਐਡ ਕਰ ਦਿਓ, ਫਿਰ 5 ਐਡ ਕਰ ਦਿਓ. ਤਾਂ ਇੱਦਾਂ 5 5 ਨੰਬਰ ਸਕਿੱਪ ਕਰਕੇ ਇਹਨਾਂ ਨੇ, ਜਾਂ ਤੁਸੀਂ ਐਡ ਵੀ ਕਹਿ ਸਕਦੇ ਹੋ, ਕਰ ਕੀ ਕਰਨਾ ਹੈ. ਨੈਕਸਟ ਦੇ ਵਿੱਚ ਉਹਨਾਂ ਨੇ ਕੀ ਕੀਤਾ ਹੈ, ਲਾਈਕ ਇਹਦੇ ਵਿੱਚ 90 ਸੀਗਾ, 90 ਤੋਂ ਬਾਅਦ 700 ਆ ਗਿਆ, 690 ਸੀ, 700 ਆ ਗਿਆ. ਤਾਂ ਉਹਨਾਂ ਨੇ 10 ਵਿੱਚੋਂ ਸਕਿੱਪ ਪਲੱਸ ਕਰਤੇ. ਜਦੋਂ 10 ਪਲੱਸ ਕਰਾਂਗੇ ਤਾਂ ਕੀ ਹੋਏਗਾ, 90 ਵਿੱਚ 10 ਪਲੱਸ ਕੀਤੇ, 100 ਆ ਜਾਏਗਾ, ਸੇਮ ਐਜ਼ ਇਟ ਇਜ਼ ਹੀ. 100 ਦੀਆਂ 2 ਜ਼ੀਰੋਜ਼, ਅਤੇ ਇੱਧਰ 1 ਕੀ ਹੋ ਜਾਏਗਾ, ਐਡ, 6 ਵਿੱਚ 1 ਐਡ ਕੀਤਾ, 7. ਦੈਨ ਉਹਦੇ ਵਿੱਚ 10 ਐਡ ਕਰ ਦਿਓ, 37 10 ਆ ਜਾਏਗਾ, ਫਿਰ 20 30 40 50 ਇੱਦਾਂ ਆ ਜਾਏਗਾ. ਓਕੇ, ਨੈਕਸਟ ਵੀ ਤੁਸੀਂ ਇੱਦਾਂ ਕਰਨਾ, ਇਹਦੇ ਵਿੱਚ ਵੀ ਉਹਨਾਂ ਨੇ 10 10 ਐਡ ਕੀਤੇ ਹੈ, 56 66 76. ਜਾਂ ਫਿਰ ਤੁਸੀਂ ਅਗਰ ਔਰ ਈਜ਼ੀ ਕਰਨਾ, ਤੁਸੀਂ ਇਹ ਮੈਥਡ ਵੀ ਯੂਜ਼ ਕਰ ਸਕਦੇ ਹੋ. ਬਾਕੀ ਸਾਰੇ ਡਿਜ਼ਿਟ ਸੇਮ ਨੇ, 82 ਅਤੇ 6, ਸਿਰਫ ਆਹ ਚੇਂਜ ਹੋ ਰਿਹਾ, 5 ਤੋਂ ਬਾਅਦ ਕੀ ਹੈ, 6. 6 ਤੋਂ ਬਾਅਦ ਕੀ ਹੈ, 7. ਬਸ ਇਹ ਥਰਡ ਡਿਜ਼ਿਟ ਹੈ ਜਿਹੜਾ ਤੁਸੀਂ ਇੱਦਾਂ ਚੇਂਜ ਕਰਦੇ ਹੋ. ਲੇਕਿਨ ਜਦੋਂ ਤੁਸੀਂ ਇੱਥੇ ਚੇਂਜ ਕਰੋਗੇ, ਇੱਥੇ 9 ਤੋਂ ਬਾਅਦ 10 ਆਏਗਾ, ਉਹਦੀ ਲੱਗ ਜਾਏਗੀ ਇੱਥੇ 0, 1 ਇੱਧਰ ਕੀ ਹੋ ਜਾਏਗਾ, ਕੈਰੀ. ਤਾਂ 2 ਵਿੱਚ 1 ਐਡ ਕੀਤਾ, ਕਿੰਨਾ ਆ ਜਾਏਗਾ, 3. ਦੈਨ ਫਿਰ ਉਹਦੇ ਵਿੱਚ ਤੁਸੀਂ ਇੱਦਾਂ ਹੀ 0 ਤੋਂ ਬਾਅਦ ਕੀ ਆ ਜਾਏਗਾ, 1, ਇੱਦਾਂ ਹੀ ਰਾਈਟ ਕਰਨਾ. ਓਕੇ, ਇਹਦੇ ਵਿੱਚ ਤੁਸੀਂ ਦੇਖੋ ਸਾਰੇ ਡਿਜ਼ਿਟ ਸੇਮ ਨੇ, ਸਿਰਫ ਇਹ ਵਾਲਾ ਸੈਕਿੰਡ ਵਾਲਾ ਚੇਂਜ ਹੋ ਰਿਹਾ, 1 ਤੋਂ ਬਾਅਦ 2, 2 ਤੋਂ ਬਾਅਦ 3, 4, 5. ਇੱਦਾਂ ਵੀ ਕਰ ਸਕਦੇ ਹੋ. ਅਗਰ ਤੁਸੀਂ ਇੱਦਾਂ ਕਰਨਾ, 100, 200, 300, 400, 5 6 7, ਇੱਦਾਂ ਵੀ ਕਰ ਸਕਦੇ ਹੋ. ਇਹਦੇ ਵਿੱਚ ਵੀ ਸੇਮ ਹੈ, ਤੁਸੀਂ ਕੀ ਕਰਨਾ, 43 ਤੋਂ ਬਾਅਦ ਕਿੰਨਾ ਹੋ ਗਿਆ, 44 45 46, ਲਾਸਟ ਵਾਲੇ ਡਿਜ਼ਿਟ ਹੈ ਜਿਹੜੇ ਸੇਮ ਰਹਿ ਰਹੇ ਹੈ.
ਓਕੇ ਇਹਦੇ ਵਿੱਚ ਕੀ ਕੀਤਾ ਉਹਨਾਂ ਨੇ ਫਸਟ ਡਿਜ਼ਿਟ ਚੇਂਜ ਕੀਤਾ ਸਿਰਫ 1 2 3 ਬਾਕੀ ਸਾਰੇ ਡਿਜ਼ਿਟ 227 ਸੇਮ ਰਹਿ ਰਹੇ 4 5 6 ਪਿੱਛੇ ਸਾਰੇ ਸੇਮ ਨੇ ਇਹਦੇ ਵਿੱਚ ਵੀ 600 ਪਿੱਛੇ ਸੇਮ ਚੱਲ ਰਿਹਾ ਅੱਗੋਂ ਚੇਂਜ ਕਰਨਾ 2 3 4 5 6 ਪਿੱਛੇ ਵਾਲੇ ਸਾਰੇ ਡਿਜ਼ਿਟ ਕੀ ਨੇ ਸੇਮ ਨੇ ਐਜ਼ ਇਟ ਇਜ਼ ਓਕੇ ਤਾਂ ਸਟੂਡੈਂਟ ਤੁਸੀਂ ਇਹ ਜਿਹੜੀ ਐਕਸਰਸਾਈਜ਼ ਹੈ ਸੋਲਵ ਕਰਨੀ ਹੈ ਥੈਂਕਸ ਸਟੂਡੈਂਟਸ ਹੈਵ ਅ ਨਾਈਸ ਡੇ